अस्सलामुअलैकुम वरहमतुल्लाहि वबरकातुहू। आपका अपना दोस्त रहमत अली अराइन एक नई वीडियो के साथ हाजिर खिदमत है। हमेशा की तरह अगर आप नए हैं तो हमारे चैनल को सब्सक्राइब कर लें और साथ बेल आइकन के बटन को भी दबा दें ताकि आपको हर नई आने वाली वीडियो का नोटिफिकेशन मिल सके। दोस्तों, स्क्रीन के ऊपर उर्दू में लिखा आएगा, लेकिन मैं आपको पंजाबी में बताऊंगा किस तरह टोटके बनाने हैं और किस तरह इस्तेमाल करने हैं। आज का अनवान ये है, खांसी ख़त्म करने के चंद टोटके, और आपने मेरी वीडियो को एंड तक ज़रूर देखना है। खांसी को ख़त्म करने के टोटके। नंबर 1, सर्दियां ਵਿੱਚ ਖੁਸ਼ਕ ਅਦਰਕ ਦਾ ਪਾਊਡਰ ਲੈ ਕੇ, ਮਸਾਜ ਜਿਹਨੂੰ ਸੁੰਡ ਵੀ ਆਉਂਦੇ ਨੇ, ਉਹਨੂੰ ਕਿਹੜਾ ਨਾ ਸ਼ਹਿਦ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇਸਤੇਮਾਲ ਕਰੋ, ਖਾਂਸੀ ਦੂਰ ਹੋ ਜਾਏਗੀ। ਨੰਬਰ 2, ਇੱਕ ਨਿੰਬੂ ਲੈ ਕੇ ਉਹਦਾ ਪਾਣੀ ਰਸ ਕੱਢ ਕੇ, ਅਰਕ ਕੱਢ ਕੇ, ਤੇ ਉਹਨੂੰ ਇੱਕ ਰੱਤੀ ਕਿਹੜਾ ਲੌਂਗ ਦੇ ਪਾਊਡਰ ਦੇ ਵਿੱਚ ਤੇ 50 ਗ੍ਰਾਮ ਪਾਣੀ ਲੈ ਕੇ ਚੰਗੀ ਤਰ੍ਹਾਂ ਮਿਕਸ ਕਰੋ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ 4 ਘੰਟੇ ਦੇ ਵਕਫੇ ਦੇ ਨਾਲ ਤੁਸੀਂ ਇਸਤੇਮਾਲ ਕਰੋ ਤੇ ਤੁਹਾਨੂੰ ਇਨਸ਼ਾ ਅੱਲਾਹ ਤਾਲਾ ਆਰਾਮ ਆ ਜਾਏਗਾ। ਨੰਬਰ 3, ਥੋਮ ਨੂੰ ਕਿਹੜਾ ਪਾਣੀ ਵਿੱਚ ਉਬਾਲ ਕੇ ਪੀਣ ਨਾਲ ਵੀ ਕਿਹੜਾ ਖਾਂਸੀ ਦਾ ਬੜਾ ਫਰਕ ਪੈਂਦਾ, ਬਹੁਤ ਅੱਛਾ ਨੁਸਖਾ ਹੈ। ਨੰਬਰ 4, ਮਗਜ਼ ਅਖਰੋਟ, ਉਹਨਾਂ ਨੂੰ ਭੁੰਨ ਕੇ ਇਸਤੇਮਾਲ ਕਰਨ ਨਾਲ ਵੀ ਖਾਂਸੀ ਦੂਰ ਹੋ ਜਾਂਦੀ ਹੈ ਤੇ ਬਹੁਤ ਅੱਛਾ ਨੁਸਖਾ ਹੈ ਵੀ। ਅਗਰ ਨੰਬਰ 5, ਕਿਸੇ ਨੂੰ ਅਗਰ ਖੁਸ਼ਕ ਖਾਂਸੀ ਹੁੰਦੀ ਹੈ ਨਾ, ਤੇ ਉਹ ਰਾਤ ਨੂੰ ਸੌਣ ਲੱਗਿਆ ਗਰਮ ਦੁੱਧ ਦੇ ਵਿੱਚ ਦੇਸੀ ਘਿਓ ਪਾ ਕੇ ਤੇ ਉਹ ਇਸਤੇਮਾਲ ਕਰੇ ਤੇ ਖੁਸ਼ਕ ਖਾਂਸੀ ਦੂਰ ਹੋ ਜਾਂਦੀ ਹੈ, ਪਰ ਤਰ ਖਾਂਸੀ ਵਾਲਿਆਂ ਇਸਤੇਮਾਲ ਨਹੀਂ ਕਰਨਾ। ਨੰਬਰ 6, ਮਲੱਠੀ ਨੂੰ ਚੂਸਣ ਨਾਲ ਵੀ ਖਾਂਸੀ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਅਗਰ ਕਿਸੇ ਭਰਾ ਨੂੰ ਜ਼ੋਰ ਨਾਲ ਖਾਂਸੀ ਹੋ ਰਿਹਾ ਹੋਏ ਤੇ ਮੂੰਹ ਦੇ ਵਿੱਚ ਮਲੱਠੀ ਰੱਖ ਲੈ ਤੇ ਉਹਦੇ ਨਾਲ ਵੀ ਬੜਾ ਫਰਕ ਪੈ ਜਾਂਦਾ। ਨੰਬਰ 7, ਉਬਲੇ ਹੋਏ ਆਂਡੇ ਦੀ ਜ਼ਰਦੀ ਲੈ ਕੇ ਉਹਨੂੰ ਸ਼ਹਿਦ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨੀ ਹੈ। ਅਗਰ ਖਾਲਸ ਸ਼ਹਿਦ ਹੋਵੇ ਤਾਂ ਬਿਹਤਰੀਨ ਹੈ, ਤੇ ਮਿਕਸ ਕਰੋ, ਰਾਤ ਨੂੰ ਸੌਣ ਲੱਗੇ ਇਸਤੇਮਾਲ ਕਰੋ ਤੇ ਤੁਹਾਨੂੰ ਬਿਲਕੁਲ ਖਾਂਸੀ 5-6 ਦਿਨ ਇਸਤੇਮਾਲ ਕਰੋ, ਆਰਾਮ ਆ ਜਾਏਗਾ। ਉਸ ਤੋਂ ਬਾਅਦ ਕੋਈ ਚੀਜ਼ ਖਾਣੀ ਪੀਣੀ ਨਹੀਂ। ਦੋਸਤੋ, ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਕਰਿਆ ਜੇ, ਦੋਸਤਾਂ ਯਾਰਾਂ ਦੇ ਅੱਗੇ ਸ਼ੇਅਰ ਵੀ ਕਰ ਦਿਆ ਜੇ, ਤੇ ਦੁਆਵਾਂ ਵਿੱਚ ਯਾਦ ਰੱਖਿਆ ਜੇ, ਆਪਣਾ ਤੇ ਇਰਦ ਗਿਰਦ ਦੇ ਲੋਕਾਂ ਦਾ ਵੀ ਖਿਆਲ ਰੱਖਿਆ ਜੇ। ਤੇ इंशाअल्लाह नेक्स्ट वीडियो के साथ फिर हाज़िर होऊंगा। इंशाअल्लाह फ़ी ईमान अल्लाह। पाकिस्तान जिंदाबाद।